राजपाल बनवारीलाल पुरोहित सीएम भगवंत मान विचली टकरार हुण एक होर वड्डे पायदान ते पहुंच चुकी है। हुण सीएम भगवंत मान वल्लों भी रिप्लाई कर दिता गया। सीएम भगवंत मान भी शरेआम रिप्लाई करते नज़र आ रहे, एक प्रेस कॉन्फ्रेंस रखते हैं जिहदे विच बनवारी लाल पुरोहित राजपाल पंजाब की कल्ली कल्ली गल का जवाब देंदे ने। इत्थों तक कह देंदे ने कि हरियाणा दे विच नूह दे विच हिंसा हुई है, पर उत्थों दे गवर्नर ने उत्थे दे सीएम नूं कोई चिट्ठी नहीं भेजी ये पुछण लई कि लॉ एंड ऑर्डर की काम कर रहा है, क्योंकि उत्थे बनदी भी सी पर साफ तौर पर कहा वो इस करके नहीं पुछी क्योंकि उत्थे केंद्र की अपनी ही सरकार उत्थे काम कर रही है। और पंजाब दे विच भी इस तरह इस कारण वस पंजाब की सरकार नूं तंग किया जा रहा है कहा गया, और नाल दी नाल सारी गल सामने रखी कि पंजाब च लॉ एंड ऑर्डर की स्थिति की गल करते पे ने। एक निजी अखबार का हवाला दे के दसते हैं कि अखबार के तैयार किए अंकड़े मुताबक पंजाब दे विच लॉ एंड ऑर्डर की जिहड़ी स्थिति हैगी है वह मुकाबलतन दूजे नंबर के उत्ते आती है। दूजे नंबर पर पंजाब है, यानी कि पंजाब दे विच लॉ एंड ऑर्डर बाकी सूबे नालों ज़्यादा वधिया आ, दूजे नंबर पर पंजाब दस्या जा रहा है। और इस पूरे मामले नूं लैके सीधे निशाने साधे जाते हैं राजपाल बनवारी लाल पुरोहित उत्ते। ये मुकाबला ये टकरार काफ़ी देर की चलती आ रही है, एक दूसरे के उत्ते निशाने साधे जा रहे हैं। और हाल ही दे विच ये आख दिता गया सी राजपाल पंजाब बनवारी लाल पुरोहित वल्लों कि हुण जे इस मामले दे विच लोड़ींदे दस्तावेज़ नहीं दिते गए तां उस तो बाद राष्ट्रपति राज लगा दिता जाएगा। ये जिहड़ा है धमकी दिती गई सी, जिस धमकी दे उत्ते हुण सीएम भगवंत मान रिस्पोंस दिंदे नज़र आ रहे हैं। और सीधे तौर दे उत्ते राजपाल पंजाब बनवारी लाल पुरोहित नूं कह दिता कि धमकियां देण दी लोड़ नहीं है। और इस पूरे मामले नूं लै के इत्थों तक कह दिता कि वह अपनी अटेंडेंस की गल दसण कि आप किन्नी वार मौजूद हुंदे ने, जदों मीटिंग्स हुंदियां ने जदों दस्या जांदा है कि सूबे दे हालात की ने, आप तां इन्हां दियां अटेंडेंस कहिंदे है नहीं, पर हुण सीधे निशाने साधन की कोशिश कर रहे ने सीएम भगवंत मान दे उत्ते। कुछ आख्या उह सुणाउंदे आ। 10.8 किलो कि साडे पंजाब दा लॉ एंड ऑर्डर बिल्कुल कंट्रोल च है, यही चीजां गवर्नर साहब उस वेले स्क्रीन दे उत्ते उन्हां दी हाजरी पंजाब दे गवर्नर दे तौर ते ते नाल चंडीगढ़ दे प्रशासक दे तौर ते हुंदी है। लगभग महीने च दो बार मिनिस्ट्री ऑफ होम अफेयर्स नाल जदों वर्चुअल कॉन्फ्रेंस होंदी है ड्रग्स ते ਉਹ ਇਹੀ ਅੰਕੜੇ ਅਸੀਂ ਉੱਥੇ ਦਿੰਦੇ ਹਾਂ ਤੇ ਇਸ ਗੱਲ ਦਾ ਭਲੀ ਭਾਂਤੀ ਉਹਨਾਂ ਨੂੰ ਪਤਾ ਹੈ ਗਵਰਨਰ ਸਾਹਿਬ ਨੂੰ ਤੇ ਤੁਸੀਂ ਇਹ ਲੈਟਰ ਕੱਢ ਕੇ ਮੈਨੂੰ ਕਹਿ ਰਹੇ ਹੋ ਕਿ ਲਾਅ ਐਂਡ ਆਰਡਰ ਠੀਕ ਨਹੀਂ ਹੈਗਾ ਤੇ ਰਾਸ਼ਟਰਪਤੀ ਰਾਜ ਬਾਰੇ ਤੇ ਮੈਂ ਗਵਰਨਰ ਸਾਹਿਬ ਨੂੰ ਯਾਦ ਕਰਾ ਦਾਂ ਕਿ ਤੁਹਾਡੇ ਬਿਲਕੁਲ ਗੁਆਂਢ 'ਚ ਕੰਧ ਨਾਲ ਕੰਧ ਸਾਂਝੀ ਹੈ। ਹਰਿਆਣਾ ਦੇ ਗਵਰਨਰ ਨੇ ਖੱਟਰ ਨੂੰ ਕੋਈ ਨੋਟਿਸ ਕੱਢਿਆ ਕਿ ਨੂੰਹ ਦੇ ਵਿੱਚ ਕੀ ਹੋਇਆ, ਕਿੰਨਾ ਦੋ ਫਿਰਕਿਆਂ ਦੇ ਵਿੱਚ ਲੜਾਈ ਹੋਈ, ਕਰਫਿਊ ਲਾਉਣੇ ਪਏ, ਗੱਡੀਆਂ ਫੂਕਤੀਆਂ, ਅੱਜ ਤੱਕ ਹਜੇ ਤੱਕ ਸਮਾਜਿਕ ਭਾਈਚਾਰੇ 'ਚ ਫੁੱਟ ਪਈ ਹੋਈ ਹੈ। ਉਹਦੇ ਬਾਰੇ ਹਰਿਆਣਾ ਦੇ ਗਵਰਨਰ ਨੇ ਕੋਈ ਲੈਟਰ ਲਿਖਿਆ ਜੀ ਖੱਟਰ ਸਾਹਿਬ ਨੂੰ? ਕਿਉਂਕਿ ਸਰਕਾਰ ਸੱਤਾਧਾਰੀ ਸੈਂਟਰ ਦੇ ਵਿੱਚ ਜਿਹੜੇ ਨੇ ਉਹਨਾਂ ਦੀ ਹੈ। ਉਹ ਇਸ ਤੋਂ ਅੱਗੇ ਆ ਜਾਂਦੇ ਹਾਂ, ਅਸੀਂ ਤਾਂ ਜਿਹੜਾ ਮੇਰੇ ਕੋਲ ਇੰਡੀਆ ਟੂਡੇ ਦਾ ਇੱਕ ਆ ਜਿਹੜਾ ਰੈਂਕਿੰਗ ਦਿੱਤੀ ਹੈ ਲਾਅ ਐਂਡ ਆਰਡਰ 'ਚ ਬੈਸਟ ਪਰਫੋਰਮਿੰਗ ਬਿਗ ਸਟੇਟਸ ਲਾਅ ਐਂਡ ਆਰਡਰ, 140 ਨੰਬਰਾਂ 'ਚੋਂ 90.5 ਲੈ ਕੇ ਇੱਕ ਨੰਬਰ 'ਤੇ ਗੁਜਰਾਤ ਹੈ, 85.5 ਇੱਕ ਨੰਬਰ ਨਾਲ, 85.1 ਨੰਬਰ ਨਾਲ ਦੂਜੇ ਨੰਬਰ 'ਤੇ ਪੰਜਾਬ, ਹਰਿਆਣਾ 19ਵੇਂ ਨੰਬਰ 'ਤੇ 37 ਨੰਬਰਾਂ ਨਾਲ, ਰਾਜਸਥਾਨ 46ਵੇਂ ਨੰਬਰ 'ਤੇ ਹੈ 46 ਨੰਬਰਾਂ ਨਾਲ 16ਵੇਂ ਨੰਬਰ 'ਤੇ ਹੈ, ਬਿਹਾਰ, ਵੈਸਟ ਬੰਗਾਲ ਇਹ ਸਾਰੀਆਂ ਸਟੇਟਾਂ ਜਿਹੜੀਆਂ ਨੇ। ਸੋ ਤੁਸੀਂ ਇੱਥੇ ਕਹਿ ਰਹੇ ਹੋ ਲਾਅ ਐਂਡ ਆਰਡਰ, ਅਤੇ ਮਨੀਪੁਰ ਬਾਰੇ ਕਦੇ ਬਿਆਨ ਦਿੱਤਾ ਕਿ ਦੇਸ਼ 'ਚ ਕੀ ਹੋ ਰਿਹਾ? ਮਨੀਪੁਰ ਦੇ ਗਵਰਨਰ ਦਾ ਨਾਂ ਜਾਣਦੇ ਹੋ ਜੀ ਤੁਸੀਂ? ਮੇਰੇ ਖਿਆਲ 'ਚ ਮੀਡੀਆ ਵਾਲੇ ਵੀ ਜਾਣਦੇ ਨਹੀਂ ਹੋਣਗੇ ਮਨੀਪੁਰ ਦੇ ਗਵਰਨਰ ਦਾ ਨਾਂ। ਇਹ ਫਿਰ ਉੱਥੇ ਸੰਵਿਧਾਨ ਨਹੀਂ ਲਾਗੂ ਹੁੰਦਾ ਮਨੀਪੁਰ 'ਚ? ਇੱਥੇ ਤੁਸੀਂ ਸੰਵਿਧਾਨ ਦੀਆਂ ਦਵਾਈਆਂ ਦੇਣ ਲੱਗ ਗਏ। ਯੂਪੀ ਦੇ ਵਿੱਚ ਕੀ ਹੁੰਦਾ? ਪੱਤਰਕਾਰਾਂ ਦੇ ਸਾਹਮਣੇ, ਕੈਮਰਿਆਂ ਦੇ ਸਾਹਮਣੇ ਸ਼ਰੇਆਮ ਗੋਲੀ ਮਾਰ ਦਿੱਤੀ ਜਾਂਦੀ ਹੈ, ਕੋਰਟ ਰੂਮ ਦੇ ਵਿੱਚ ਜੱਜ ਦੇ ਸਾਹਮਣੇ ਕਤਲ ਕਰ ਦਿੱਤਾ ਜਾਂਦਾ। ਯੂਪੀ ਦੀ ਗਵਰਨਰ ਜਿਹੜੀ ਹੈ ਉਹਦੀ ਮਜਾਲ ਹੈ ਕੋਈ ਕਿ ਲੈਟਰ ਕੱਢਦੇ ਯੋਗੀ ਨੂੰ ਉਹ ਕਿ ਲਾਅ ਐਂਡ ਆਰਡਰ ਕਿਵੇਂ ਹੈ?
ਇਹ ਤਾਂ ਮੈਂ ਯੂਪੀ ਦੀ ਗਵਰਨਰ ਕਹਿ ਕੇ ਦੱਸਤਾ ਕਿ ਉੱਥੇ ਲੇਡੀ ਹੈ, ਨਹੀਂ ਤੁਹਾਨੂੰ ਇਹ ਵੀ ਨਹੀਂ ਪਤਾ ਹੁੰਦਾ, 95% ਨੂੰ ਇਹ ਪਤਾ ਹੀ ਹੈ ਨਹੀਂ। ਪਤਾ ਸਿਰਫ ਗਵਰਨਰਾਂ ਦਾ, ਪੰਜਾਬ ਦੇ ਗਵਰਨਰ ਦਾ ਪਤਾ ਹੈ, ਦਿੱਲੀ ਦੇ ਐਲਜੀ ਦਾ ਪਤਾ ਹੈ, ਬੰਗਾਲ ਦੇ ਗਵਰਨਰ ਦਾ ਪਤਾ ਹੈ, ਕਰਨਾਟਕਾ ਤੇ ਕੇਰਲਾ ਦੇ ਗਵਰਨਰ ਦਾ ਪਤਾ ਹੈ, ਤਾਮਿਲਨਾਡੂ ਦੇ ਗਵਰਨਰ ਦਾ ਪਤਾ ਹੈ, ਤੇਲੰਗਾਨਾ ਦੇ ਗਵਰਨਰ ਦਾ ਪਤਾ ਹੈ, ਬਸ। ਬਾਕੀ ਸਾਰੇ ਜਿਹੜੇ ਨੇ ਉਹ ਤਾਂ ਸਵੇਰੇ 4 ਵਜੇ ਉੱਠ ਕੇ ਵੀ ਸਹੁੰ ਚੁਕਾ ਦਿੰਦੇ ਨੇ। ਇਸ ਪਤਾ ਨਹੀਂ ਕਿਹੜੇ ਸੰਵਿਧਾਨ ਚ ਲਿਖਿਆ ਕਿ ਸਵੇਰੇ 4 ਵਜੇ ਵੀ ਸਹੁੰ ਚੁਕਾਈ ਜਾ ਸਕਦੀ ਹੈ। ਸੋ ਗਵਰਨਰ ਸਾਹਿਬ ਇਹ ਹੋ ਗਿਆ ਲਾ ਐਂਡ ਆਰਡਰ ਦਾ। ਫਿਰ ਡਰੱਗਸ ਤੇ ਆ ਮੈਂ ਤੁਹਾਨੂੰ ਦੇਤੀ ਡਾਟਾ ਦੇਤਾ, ਡਰੱਗਸ ਤੇ ਅਸੀਂ ਹੱਲਾ ਬੋਲ ਕੀਤਾ ਹੋਇਆ ਤੇ ਉਸ ਤੋਂ ਬਾਅਦ ਆ ਜਾਓ ਗਵਰਨਰ ਸਾਹਿਬ 16 ਚਿੱਠੀਆਂ ਲਿਖੀਆਂ ਉਹਨਾਂ ਨੇ, ਉਹਦੇ ਚੋਂ 9 ਦੇ ਜਵਾਬ ਅਸੀਂ ਦੇ ਚੁੱਕੇ ਹਾਂ, ਬਾਕੀ ਦੇ ਜਵਾਬ ਪਏ ਨੇ, ਤਿਆਰ ਨੇ, ਆਉਣ ਵਾਲੇ ਹਫ਼ਤੇ 'ਚ ਚਿੱਠੀਆਂ ਦੇ ਜਵਾਬ ਦੇ ਦਾਂਗੇ, ਕਿਉਂਕਿ ਕਈ ਇਨਫੋਰਮੇਸ਼ਨ ਇਸ ਤਰ੍ਹਾਂ ਦੀ ਮੰਗੀ ਜਿਹਦੇ ਵਾਸਤੇ ਸਾਨੂੰ ਵੀ ਲੈਣ 'ਤੇ ਟਾਈਮ ਲੱਗ ਜਾਂਦਾ। ਗਵਰਨਰ ਸਾਹਿਬ ਇੰਨੀ ਜਲਦੀ ਨਾ ਕਰੋ ਕਿ ਤੁਸੀਂ ਅੱਜ ਹੀ ਲੈਟਰ ਲਿਖੋ ਅਤੇ ਅਗਲੇ ਹਫ਼ਤੇ ਕਹੋ ਕਿ ਮੇਰੇ ਲੈਟਰ ਦਾ ਜਵਾਬ ਦਿਓ, ਕਿ ਤੁਹਾਡੇ ਕੋਲ ਪੰਜਾਬ ਦੇ ਪਿਛਲੇ 1.5 ਸਾਲ ਤੋਂ ਅਤੇ ਉਹ ਜੀ ਬਿੱਲ ਆ ਬਿੱਲ ਪਏ ਨੇ ਤੁਹਾਡੇ, ਸਾਈਨ ਕਰਨ ਨੂੰ ਰਹਿੰਦੇ ਨੇ ਤੁਹਾਡੇ। ਹਾਂਜੀ, ਪੰਜਾਬ ਐਗਰੀਕਲਚਰ ਪ੍ਰੋਡਿਊਸ ਮਾਰਕੀਟ ਅਮੈਂਡਮੈਂਟ ਬਿੱਲ, ਦਾ ਪੰਜਾਬ ਸਟੇਟ ਵਿਜੀਲੈਂਸ ਕਮਿਸ਼ਨ ਰੀਪੀਲ ਬਿੱਲ 2022, ਪੰਜਾਬ ਪੁਲਿਸ ਅਮੈਂਡਮੈਂਟ ਬਿੱਲ 2023, ਦਾ ਪੰਜਾਬ ਐਫੀਲੀਏਟਡ ਕਾਲਜਿਸ ਸਿਕਿਉਰਿਟੀ ਐਂਡ ਆਫ ਸਰਵਿਸ ਅਮੈਂਡਮੈਂਟ ਬਿੱਲ 2023, ਦਾ ਸਿੱਖ ਗੁਰਦੁਆਰਾ ਅਮੈਂਡਮੈਂਟ ਬਿੱਲ 2023, ਦਾ ਪੰਜਾਬ ਯੂਨੀਵਰਸਿਟੀ ਲਾਅ ਅਮੈਂਡਮੈਂਟ 2023। 6 ਪਏ ਨੇ ਜੀ, 1-2 ਪਏ ਨੇ ਜੀ ਕੈਪਟਨ ਸਾਹਿਬ ਵੇਲੇ ਦੇ। ਸਾਡੀਆਂ ਚਿੱਠੀਆਂ ਤਾਂ ਆਉਣ ਤੁਰੰਤ, ਆਪ ਬਿੱਲ ਤੇ ਮੈਂ ਲੀਗਲ ਸਲਾਹ ਲਊਂਗਾ ਜੀ। ਇਹ ਕਿਹੜੀ ਲੀਗਲ? ਸਾਡੇ ਤਾਂ 6 ਪਏ ਨੇ ਸਾਡੀ, ਤੁਹਾਨੂੰ ਹਾਂਜੀ ਨਹੀਂ ਇਕੱਲੇ ਇਹੀ ਨਾ, ਇਹ ਤਾਂ ਦੇਸ਼ ਦੇ ਵਿੱਚ ਹੁਣ ਤੇਲੰਗਾਨਾ ਦੇ ਮੁੱਖ ਮੰਤਰੀ ਨੂੰ ਸੁਪਰੀਮ ਕੋਰਟ ਜਾਣਾ ਪਿਆ ਕਿ ਜੀ ਬਿੱਲ ਤੇ ਸਾਈਨ ਕਰਾਓ ਗਵਰਨਰ। ਚੁਣੀ ਹੋਈ ਸਰਕਾਰ ਹੈ, 3.5 ਕਰੋੜ ਲੋਕਾਂ ਨੇ ਵੋਟਾਂ ਪਾਈਆਂ, 92 ਸੀਟਾਂ ਦਿੱਤੀਆਂ, ਜਾਂ ਤਾਂ ਉਹਦੇ 'ਚ ਕੋਈ ਦੱਸ ਦਿਓ ਵੀ ਉਹ 'ਚ ਗੜਬੜ ਹੋਈ ਸੀ। ਚੋਣ ਕਮਿਸ਼ਨ ਨੇ, ਭਾਰਤ ਦੇ ਚੋਣ ਕਮਿਸ਼ਨ ਨੇ ਭਾਰਤ ਦੇ ਸੰਵਿਧਾਨ ਨੂੰ ਤਾਂ ਚੋਣਾਂ ਕਰਾਈਆਂ ਨੇ, ਅਤੇ ਉਹ ਚੁਣੀ ਹੋਈ ਸਰਕਾਰ ਜਿਹੜੀ ਹੈ ਉਹ ਕੈਬਨਿਟ ਦੇ ਵਿੱਚ ਪਾਸ ਕਰਕੇ ਉਸ ਤੋਂ ਬਾਅਦ ਉਹਨੂੰ ਵਿਧਾਨ ਸਭਾ ਦੇ ਵਿੱਚ ਲੈ ਕੇ ਵਿਧਾਨ ਸਭਾ 'ਚ ਪਾਸ ਕਰਕੇ ਤੁਹਾਡੇ ਕੋਲ ਭੇਜਦੀ ਹੈ, ਅਤੇ ਤੁਸੀਂ ਉਹਨੂੰ ਰੋਕ ਕੇ ਬੈਠੇ। ਫਿਰ ਇਹਦਾ ਮਤਲਬ ਫਿਰ ਇਲੈਕਟਡ ਅਤੇ ਸਿਲੈਕਟਡ ਦੀ ਜਿਹੜੀ ਲੜਾਈ ਹੈ ਉਹ ਤਾਂ ਫਿਰ ਬਹੁਤ ਜ਼ਿਆਦਾ ਖਤਰਨਾਕ ਹੋ ਜੂਗੀ ਫੈਡਰਲ ਸਟਰਕਚਰ ਵਾਸਤੇ, ਦੇਸ਼ ਦੇ ਫੈਡਰਲ ਸਟਰਕਚਰ ਵਾਸਤੇ। ਫਿਰ ਮੈਂ ਗਵਰਨਰ ਸਾਹਿਬ ਨੂੰ, ਮਾਣਯੋਗ ਗਵਰਨਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਦੇ ਮੈਨੂੰ RDF ਬਾਰੇ ਚਿੱਠੀ ਲਿਖੀ? ਅਤੇ ਮੁੱਖ ਮੰਤਰੀ ਸਾਹਿਬ RDF ਦਾ ਕਿੰਨਾ ਪੈਸਾ ਸੈਂਟਰ 'ਚ ਫਸਿਆ ਹੋਇਆ, ਚੱਲੀਏ ਆਪਾਂ ਉੱਥੇ ਸੈਂਟਰ ਨਾਲ ਗੱਲਬਾਤ ਕਰੀਏ ਅਤੇ ਪੈਸਾ ਲੈ ਕੇ ਆਈਏ। ਮੇਰੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦਾ ਗਵਰਨਰ ਹੋਣ ਦੇ ਨਾਤੇ ਕਿ ਪੰਜਾਬ ਦਾ ਜਿਹੜਾ ਪੈਸਾ ਹੈ ਸੈਂਟਰ ਨਾਲ, ਕਿਉਂਕਿ ਰਾਜਪਾਲ ਜਿਹੜਾ ਉਹ ਗਵਰਨਰ ਜਿਹੜਾ ਉਹ ਕੇਂਦਰ ਸਰਕਾਰ ਅਤੇ ਰਾਜ ਸਰਕਾਰ 'ਚ ਪੁਲ ਦਾ ਕੰਮ ਕਰਦਾ ਹੁੰਦਾ, ਕਦੇ ਪੁਲ ਬਣੇ ਹੋ ਇੱਧਰਲੇ ਪਾਸਿਓ ਅਤੇ ਲੈ ਕੇ ਚੱਲੀ ਉੱਥੇ RDF। ਤੁਸੀਂ ਕਦੇ GST ਬਾਰੇ ਮੈਨੂੰ ਚਿੱਠੀ ਲਿਖੀ ਜਾਂ ਪੁੱਛਿਆ ਕਿ GST ਦਾ ਕਿੰਨਾ ਪੈਸਾ ਸੈਂਟਰ ਸਰਕਾਰ ਕੋਲ ਜੀ ਫਸਿਆ ਪਿਆ, ਆਪਾਂ ਫਾਈਨਾਂਸ ਮਿਨਿਸਟਰੀ ਕੋਲ ਜਾਈਏ ਅਤੇ ਪੈਸਾ ਲੈ ਕੇ ਆਈਏ ਉੱਥੋਂ, ਉਹਦੇ ਬਾਰੇ ਕੀ ਵਿਚਾਰ? ਤੁਸੀਂ ਕਦੇ ਕਿਸਾਨਾਂ ਬਾਰੇ ਮੈਨੂੰ ਪੁੱਛਿਆ ਕਿ ਕਿਸਾਨ ਧਰਨੇ ਦੇ ਰਹੇ ਨੇ ਸੜਕਾਂ 'ਤੇ, ਉਹਦੇ 'ਚ 99% ਮੰਗਾਂ ਉਹਨਾਂ ਦੀਆਂ ਸੈਂਟਰ ਨਾਲ ਰਿਲੇਟਡ ਨੇ, ਤੁਸੀਂ ਕਦੇ ਪੁੱਛਿਆ ਕਿ ਕੀ ਹੋ ਗਿਆ ਜੋ ਧਰਨੇ ਹੋ ਰਹੇ ਨੇ ਜਾਂ ਇਹ ਸੜਕ 'ਤੇ ਕਿਸਾਨ ਆ ਗਏ ਅਤੇ ਆਪਾਂ ਚੱਲੀਏ ਜੀ ਸੈਂਟਰ ਨਾਲ ਇਹਨਾਂ ਦੀ ਮੀਟਿੰਗ ਕੋਈ ਕਰਾ ਦਈਏ, ਇਹਨਾਂ ਦੀ ਮੀਟਿੰਗ ਖੇਤੀ ਮੰਤਰੀ ਨਾਲ ਨਾ ਜਾਂ ਹੋਮ ਮਿਨਿਸਟਰ ਨਾਲ ਜਾਂ ਜਿਹੜੇ ਵੀ ਸੰਬੰਧਿਤ ਮਹਿਕਮੇ ਨੇ? ਨਾ, ਇਸ ਮਾਮਲੇ 'ਚ ਕਦੇ ਚਿੱਠੀ ਆਈ ਨਹੀਂ ਮੈਨੂੰ। ਇਹ ਪੁਲ ਜਿਹੜਾ ਬਣ ਵੇ ਹੈ ਇਧਰਲੇ ਪਾਸੇ ਉੱਧਰ ਨੂੰ ਜਾਂਦਾ, ਉੱਧਰ ਨੂੰ ਇੱਧਰ ਨੂੰ ਆਉਂਦਾ ਬਸ। Subscribe to One India channel and never miss an update.